प्रेरितों के काम 12 पढ़ा जो दी 16 दे करता था। और आज का जो टाइटल है यहोवा जंजीरा नु तोड़दा। प्रेरितों के काम 12 पढ़ांगे, तुसे सारे ने ध्यान ना सुनना, जिनको बाइबल हो काट लो जल्दी जल्दी। रसूलां दे करता प्रेरितों दे काम 12 ते लिखिया, उस समय हेरोदेश राजा ने कलीसिया के कई व्यक्तियों को सताने के लिए उन पर हाथ डाले। उसने यूहन्ना के भाई याकूब को तलवार से मरवा डाला। जब उसने देखा कि यहूदी लोग इससे आनंदित होते हैं, तो उसने पतरस को भी पकड़ लिया। वे दिन खमीरी रोटी के दिन थे। उसने उसे पकड़ के बंदी गृह में डाला और चार चार सिपाहियों के चारों पहरों में रखा, इस विचार से कि फसे के बाद उसे लोगों के सामने लाए। बंदी गृह में पतरस बंद था, परंतु कलीसिया उसके लिए लो लगाकर परमेश्वर से प्रार्थना कर रही थी। जब हेरोदेश उसे लोगों के सामने लाने को था, उसी रात पतरस दो जंजीरों से बंधा हुआ दो सिपाहियों के बीच में सो रहा था और पहरुए द्वार पर बंदी गृह की रखवाली कर रहे थे। तो देखो, प्रभु का एक स्वर्गदूत आ खड़ा हुआ और उस कोठरी में ज्योति चमकी और उसने पतरस की पसली पर हाथ मारकर उसे जगाया और उसे कहा, उठ जल्दी कर। सब बोले आमेन आमेन आमेन। ये जड़ा कलाम है बहुत ही ज्यादा प्यारा है, समझ देने वाला, ज्ञान देने वाला, ते साडे बंधना नु तोड़ने वाला। हालेलुया हालेलुया। सिंपल तुहानू समझावांगी क्योंकि टाइम बहुत घट है साडे को। वचन कहंदा कि इह उस समय दी गल है जदों रसूल सेवा करन दे लई तुर पए ने। रसूल मतलब प्रभु यीशु मसीह दे चेले। जदों प्रभु यीशु मसीह हुण साथ नहीं हैगे, उह चले गए ने स्वर्ग दे विच, तुहां चेलियां नू कमांड दे के गए आ कि तुसीं इस काम नू करना, ਤੁਸੀਂ ਹੋਰ ਵੀ ਚੇਲੇ ਬਣਾਣੇ ਆ। ਤੇ ਪਤਰਸ ਉਹ ਇਨਸਾਨ ਸੀ ਜਿਸ ਨੇ ਪ੍ਰਭੂ ਯਿਸੂ ਮਸੀਹ ਦਾ 3 ਵਾਰੀ ਇਨਕਾਰ ਕੀਤਾ ਸੀ। ਜਦੋਂ ਪ੍ਰਭੂ ਯਿਸੂ ਮਸੀਹ ਨੂੰ ਕ੍ਰੂਸ ਦੇ ਉੱਤੇ ਚਾੜਿਆ ਜਾਣਾ ਸੀ ਤੇ ਉਹਨੇ 3 ਵਾਰੀ ਇਨਕਾਰ ਕਰ ਦਿੱਤਾ ਸੀ। ਇਹ ਉਹ ਪਤਰਸ ਸੀ ਜਿਹੜਾ ਹਮੇਸ਼ਾ ਪ੍ਰਭੂ ਯਿਸੂ ਮਸੀਹ ਦੇ ਕੋਲ ਰਹਿੰਦਾ ਸੀ। ਪ੍ਰਭੂ ਯਿਸੂ ਮਸੀਹ ਪਤਰਸ ਨੂੰ ਬਹੁਤ ਪ੍ਰੇਮ ਕਰਦੇ ਸੀ। ਔਰ ਇਸੇ ਚੇਲੇ ਨੇ ਕੀ ਕੀਤਾ ਕਿ ਜਦੋਂ ਪ੍ਰਭੂ ਯਿਸੂ ਮਸੀਹ ਫੜਵਾਇਆ ਜਾਣਾ ਸੀ, ਫੜਵਾਏ ਗਏ, ਉਸ ਤੋਂ ਬਾਅਦ ਇੱਕ ਝੂਠ ਮਾਰਿਆ ਕਿ ਮੈਂ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਜਾਣਦਾ, ਜਦੋਂ ਕਿ 24 ਘੰਟੇ ਪ੍ਰਭੂ ਯਿਸੂ ਮਸੀਹ ਦੇ ਨਾਲ ਰਹਿੰਦਾ ਸੀ ਇਹ ਚੇਲਾ। ਪਰ ਉਸ ਵੇਲੇ ਉਹਨੂੰ ਡਰ ਲੱਗਿਆ ਕਿ ਕਿਤੇ ਸਿਪਾਹੀ ਮੈਨੂੰ ਵੀ ਨਾ ਮਾਰ ਲੈਣ, ਮੈਨੂੰ ਵੀ ਨਾ ਫੜ ਲੈਣ, ਤੇ ਉਹਨੇ ਡਰ ਦੇ ਮਾਰੇ ਪ੍ਰਭੂ ਯਿਸੂ ਮਸੀਹ ਦਾ ਇਨਕਾਰ ਕਰ ਦਿੱਤਾ ਕਿ ਮੈਂ ਇਸ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਜਾਣਦਾ। ਇਹ ਉਹੀ ਪਤਰਸ ਦੀ ਗੱਲ ਹੋ ਰਹੀ ਹੈ ਜਿਸਨੇ ਪਹਿਲਾਂ ਇਨਕਾਰ ਕੀਤਾ ਸੀ। ਹੁਣ ਇਹ ਪਤਰਸ ਕੀ ਕਰ ਰਿਹਾ? ਪ੍ਰਭੂ ਯਿਸੂ ਮਸੀਹ ਦੀ ਸੇਵਾ। ਹੁਣ ਪ੍ਰਭੂ ਯਿਸੂ ਮਸੀਹ ਦੇ ਸਵਰਗ ਜਾਣ ਤੋਂ ਬਾਅਦ ਉਹ ਕੀ ਕਰ ਰਿਹਾ? ਪਰਮੇਸ਼ਰ ਦੇ ਕੰਮ ਨੂੰ ਪੂਰਾ, ਪਰਮੇਸ਼ਰ ਦੇ ਰਾਜ ਦੇ ਲਈ ਅੱਗੇ ਆ ਰਿਹਾ, ਸੁਸਮਾਚਾਰ ਸੁਣਾ ਰਿਹਾ। ਇਹ ਉਹੀ ਪਤਰਸ ਹੈ। ਔਰ ਜਦੋਂ ਇਹ ਪਤਰਸ ਸੁਸਮਾਚਾਰ ਦਾ ਕੰਮ ਕਰ ਰਿਹਾ, ਤੇ ਜਿਹੜੇ ਫਰੀਸੀ ਸੀ, ਯਹੂਦੀ ਸੀ, ਇਹ ਵਿਰੋਧ ਵਿੱਚ ਖੜੇ ਹੋ ਗਏ ਆ। ਹੇਰੋਦੇਸ ਰਾਜਾ ਖੜਾ ਹੋ ਗਿਆ ਵਿਰੋਧ ਦੇ ਵਿੱਚ ਕਿ ਇਹਨਾਂ ਚੇਲਿਆਂ ਨੂੰ ਮਰਵਾਇਆ ਜਾਏ ਕਿਸੇ ਤਰ੍ਹਾਂ, ਕਿਉਂਕਿ ਇਹਨਾਂ ਦਾ ਕੰਮ ਵੱਧਦਾ ਜਾ ਰਿਹਾ, ਬਲਵੰਤ ਹੁੰਦਾ ਜਾ ਰਿਹਾ। ਇਹ ਸੁਸਮਾਚਾਰ ਸੁਣਾ ਰਹੇ ਤੇ ਲੋਕ ਇਹਨਾਂ ਦੇ ਪਿੱਛੇ ਚੱਲ ਰਹੇ ਨੇ, ਲੋਕ ਇਹਨਾਂ ਦੀ ਆਖੇ ਲੱਗ ਰਹੇ ਨੇ, ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਇਹ ਉੱਚਾ ਕਰ ਰਹੇ ਨੇ, ਕਿਸੇ ਤਰ੍ਹਾਂ ਇਹਨਾਂ ਨੂੰ ਰੋਕਿਆ ਜਾਵੇ, ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਈ ਜਾਵੇ। ਤੇ ਹੇਰੋਦੇਸ ਰਾਜਾ ਨੇ ਕੀ ਕੀਤਾ? ਪਤਰਸ ਨੂੰ ਫੜ ਲਿਆ। ਪਹਿਲਾਂ ਪਤਰਸ ਦਾ ਭਰਾ ਜਿਹੜਾ ਯਾਕੂਬ ਸੀ, ਪਹਿਲਾਂ ਉਹਨੂੰ ਮਰਵਾ ਦਿੱਤਾ ਤਲਵਾਰ ਦੇ ਨਾਲ, ਹੁਣ ਪਤਰਸ ਨੂੰ ਵੀ ਫੜ ਲਿਆ ਉਹਨਾਂ ਨੇ। ਜਦੋਂ ਪਤਰਸ ਨੂੰ ਫੜ ਲਿਆ ਤੇ ਇਹਨੂੰ ਜੇਲ ਦੇ ਵਿੱਚ ਪਾ ਦਿੱਤਾ। ਬੰਦੀ ਗ੍ਰਹਿ ਹੁੰਦਾ ਮਤਲਬ ਜੇਲ, ਤੇ ਪਤਰਸ ਨੂੰ ਫੜ ਕੇ ਜੇਲ ਦੇ ਵਿੱਚ ਪਾ ਦਿੱਤਾ ਔਰ ਚਾਰ ਸਿਪਾਹੀ ਉਹਦੇ ਆਸੇ ਪਾਸੇ ਲਾ ਦਿੱਤੇ ਔਰ ਸੰਗਲ ਬੰਨ ਦਿੱਤੇ ਆ, ਜੰਜੀਰਾਂ ਬੰਨ ਦਿੱਤੀਆਂ ਕਿ ਪਤਰਸ ਇੱਧਰ ਉੱਧਰ ਨਾ ਜਾ ਸਕੇ। ਬਹੁਤ ਹੀ ਪਿਆਰੀ ਇੱਕ ਲਾਈਨ ਆਉਂਦੀ ਹੈ ਜਿੱਥੇ ਲਿਖਿਆ, ਜਬ ਹੇਰੋਦੇਸ ਨੇ ਉਸੇ ਲੋਕੋ ਕੇ ਸਾਹਮਣੇ ਲਾਨੇ ਕੋ ਥਾ,
उसी रात पतरस दो जंजीरों से बंधा हुआ दो सिपाहियों के बीच में सो रहा था। हालेलुया, हालेलुया। देखो जब एक इंसान पता है कि मेरी कल मौत हो जानी है, मेनू लोका दे सामने लिया जाना, मेनू मेनू मेरा कलम कर देना, सिर कलम कर लो, जो कुछ भी कर लो, मेनू कर देना खत्म होना ने। पर पतरस की कर रहा उस रात, पतरस दे जंजीरा ना बन्ने हुए हाथ ने, सिपाही ओदे आसे पासे ने, ते पतरस की कर रहा, सो रहा। हालेलुया, की कर रहा, सो रहा। जिस बंदे नु पता है कि कल मैं दुनिया ते नहीं रहना, मेनू मरवा देना, वो बंदा सोएगा सारी रात? कदे भी नहीं, उन्हें नींद ही नहीं आऊगी कि मेरा कल कितना दा वा, मैं की करा, उदा मन व्याकुल होएगा। पर पतरस इत्थे सो रहा। हालेलुया, हालेलुया। तो देखो प्रभु का एक स्वर्गदूत आ खड़ा हुआ और उस कोठरी में ज्योति चमकी और उसने पतरस की पसली पर हाथ मार के उसे जगाया और कहा उठ जल्दी कर। हालेलुया। जब वो सो रहा सी ते एक दूत आ गया परमेश्वर दा, स्वर्ग दे विच दूत आया। और जब दूत आया ओया कमरा सी जेड़ी कोठरी सी ओदे विच रोशनी चमक गई, ओ कमरा चमकन लगा। तो उस दूत ने आके जेड़ा पतरस सुत्या होया सी ओदे पसले नु हाथ मारिया कि पतरस उठ, उठ, मैं तेनु छुड़ान आया, जल्दी कर। हुण इत्थे समझण दी इह गल है कि पतरस नु दूत आ गया छुड़ान दे लई, क्यों आया छुड़ान दे लई पतरस नु? ऐसे जंजीर दा जिक्र कीता गया, संगली दा जिक्र कीता गया कि पतरस संगली दे नाल बन्नया होया सी। पर स्वर्ग तो दूत आंदा उस संगलियां नु तोड़दा, ओनु खड़िया करदा, ओनु जगांदा कि चल उठ, तेनु इत्थे नहीं रहण देना। जंजीरां की है, संगलियां की है? संगलियां अज मसीहां दे लई बंधन, संगलियां तुहाडी गरीबी दे शराप ने, संगलियां तुहाडे सिर उत्ते पे करजे ने, संगलियां तुहाडियां शर्मिंदगियां ने, संगलियां तुहाडियां बीमारियां ने, संगलियां तुहाडे घर विच नशा है, संगलियां तुहाडे घर लचारियां ने, संगलियां तुहाडे घर विच कलेश हन। ਕੀ ਹੈ ਸਾਰੇ ਸੰਗਲੀ ਦੇ ਰੂਪ ਵਿੱਚ ਧਾਰਨ ਕੀਤਾ ਹੈ, ਕਲੇਸ਼, ਬਿਮਾਰੀਆਂ, ਲਚਾਰੀਆਂ, ਗਰੀਬੀ, ਕਰਜ਼ਾ, ਕਰਜ਼ ਸ਼ਾਂਤੀ ਨਹੀਂ ਲੱਭਦੀ, ਕਰਜ਼ ਪ੍ਰੇਮ ਨਹੀਂ ਹੈਗਾ। ਇਹ ਕੀ ਹੈ? ਸੰਗਲੀਆਂ, ਇਹ ਜੰਜੀਰਾਂ, ਇਹ ਬੰਧਨ ਨੇ। ਤੇ ਬੰਧਨ ਕਿੰਨਾ ਤੇ ਟੁੱਟਦੇ ਨੇ? ਕਿਹੜੇ ਲੋਕ ਇਹਨਾਂ ਸਭ ਚੀਜ਼ਾਂ ਤੋਂ ਆਜ਼ਾਦ ਹੁੰਦੇ ਨੇ? ਕਿਹਨਾਂ ਨੂੰ ਪਰਮੇਸ਼ਰ ਆਜ਼ਾਦ ਕਰਵਾਉਂਦਾ? ਇੱਥੇ ਬਾਈਬਲ ਦੱਸਦੀ ਕਿ ਪਤਰਸ ਸੁਸਮਾਚਾਰ ਸੁਣਾਉਂਦਾ ਸੀ, ਪਰਮੇਸ਼ਰ ਦੇ ਕੰਮ ਨੂੰ ਕਰਦਾ ਸੀ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਰੋਗੀਆਂ ਨੂੰ ਚੰਗਾ ਕਰਦਾ ਸੀ, ਦੁਸ਼ਟ ਆਤਮਾ ਨੂੰ ਕੱਢਦਾ ਸੀ, ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਸੁਸਮਾਚਾਰ ਨੂੰ ਗਲੀ ਗਲੀ, ਨਗਰ ਨਗਰ ਦੇ ਵਿੱਚ ਲੈ ਕੇ ਜਾਂਦਾ ਸੀ। ਤੇ ਜਦੋਂ ਉੱਤੇ ਵਿਪੱਤੀ ਆਈ ਆ, ਉੱਤੇ ਸੰਕਟ ਆਇਆ, ਤੇ ਪਰਮੇਸ਼ਰ ਦੇ ਸਵਰਗ ਤੋਂ ਦੂਤ ਉਹਨੂੰ ਛੁਡਾਉਣ ਦੇ ਲਈ ਆ ਗਏ। ਸਵਰਗ ਤੋਂ ਦੂਤ ਆਏ ਉਹਨੂੰ ਛੁਡਾਉਣ ਦੇ ਲਈ। ਪਰਮੇਸ਼ਰ ਕਿਸੇ ਇਨਸਾਨ ਨੂੰ ਨਹੀਂ ਭੇਜਿਆ ਜਾ ਨੂੰ ਛੁਡਾ ਜਾ ਕੇ, ਪਰਮੇਸ਼ਰ ਨੇ ਡਾਇਰੈਕਟ ਆਪਣਾ ਸਵਰਗ ਦੂਤ ਭੇਜਿਆ ਕਿ ਇਹਨੂੰ ਛੁਡਾ ਜਾ ਕੇ। ਹੁਣ ਲੋੜ ਹੈ ਸੋਚਣ ਦੀ, ਪਰਮੇਸ਼ਰ ਨੇ ਕਿਉਂ ਛੁਡਾਇਆ? ਪਰਮੇਸ਼ਰ ਤੁਹਾਨੂੰ ਕਿਉਂ ਨਹੀਂ ਛੁਡਾ ਪਾ ਰਿਹਾ? ਅੱਜ ਤੁਸੀਂ ਵੀ ਉਸੇ ਜੰਜੀਰਾਂ ਦੇ ਵਿੱਚ ਫਸੇ ਹੋ, ਉਸ ਸ਼ਰਮਿੰਦਗੀਆਂ ਦੇ ਵਿੱਚ ਫਸੇ, ਤੁਸੀਂ ਫਲਵੰਤ ਨਹੀਂ ਹੋ ਪਾ ਰਹੇ, ਘਰਾਂ ਵਿੱਚ ਤੁਹਾਨੂੰ ਇੱਜ਼ਤ ਨਹੀਂ ਮਿਲ ਰਹੀ, ਸਨਮਾਨ ਨਹੀਂ ਮਿਲ ਰਿਹਾ ਤੁਹਾਨੂੰ, ਤੁਹਾਨੂੰ ਤੁਛ ਸਮਝਿਆ ਜਾਂਦਾ, ਤੁਹਾਨੂੰ ਨੀਵੇਂ ਸਮਝਿਆ ਜਾਂਦਾ, ਕਿਉਂ? ਕਿਉਂਕਿ ਤੁਸੀਂ ਪਰਮੇਸ਼ਰ ਦੀ ਵੈਲਿਊ ਨੂੰ ਨਹੀਂ ਸਮਝਦੇ, ਤੁਸੀਂ ਪਰਮੇਸ਼ਰ ਨੂੰ ਜਾਣਦੇ ਹੀ ਨਹੀਂ, ਉਹਦੀ ਤਾਕਤ ਨੂੰ ਨਹੀਂ ਜਾਣਦੇ ਕਿ ਉਹ ਕੌਣ ਹੈ, ਤੁਸੀਂ ਉਹਦੇ ਮੁੱਲ ਨੂੰ ਪਹਿਚਾਨਿਆ ਹੀ ਨਹੀਂ ਅੱਜ ਤੱਕ ਕਿ ਉਹਦਾ ਮੁੱਲ ਕੀ ਹੈ ਧਰਤੀ ਦੇ ਉੱਤੇ। ਅਗਰ ਤੁਸੀਂ ਉਸ ਮੁੱਲ ਨੂੰ ਪਹਿਚਾਨਿਆ ਹੁੰਦਾ ਤਾਂ ਤੁਸੀਂ ਸਮਝ ਜਾਂਦੇ ਕਿ ਇਹ ਜਿਹੜੀ ਜੰਜੀਰ ਹੈ ਇਹਦੇ ਕੁਛ ਵੀ ਨਹੀਂ ਹੈ। ਅਗਰ ਪਤਰਸ ਲਈ ਦੂਤਾਂ ਨੂੰ ਲਿਆ ਭੇਜ ਸਕਦਾ ਛੁਡਾਉਣ ਦੇ ਲਈ, ਕਿ ਉਹ ਮੈਨੂੰ ਨਹੀਂ ਭੇਜ ਸਕਦਾ ਛੁਡਾਉਣ ਦੇ
जेड़े पत्रस वर्गे ने सच्चाई उत्ते चलदे ने मन च कोई कपट नहीं है, मन च कोई बुराई नहीं है, किसे ना कोई वैद विरोध नहीं है। ਉਹਨਾਂ ਨੂੰ ਛੁਡਾਉਣ ਦੇ ਲਈ ਪਰਮੇਸ਼ਰ ਆਂਦਾ, ਉਹਨਾਂ ਦੀ ਜੰਜੀਰਾਂ ਪਰਮੇਸ਼ਰ ਤੋੜ ਦਿੰਦਾ, ਉਹਨਾਂ ਦੇ ਬੰਧਨ ਤੋੜ ਦਿੰਦਾ ਪਰਮੇਸ਼ਰ। ਵਚਨ ਤੇ ਲਿਖਿਆ ਅਭਿਸ਼ੇਕ ਦੇ ਕਾਰਨ ਤੇਰਾ ਹਰ ਇੱਕ ਜੂਆ ਤੋੜ ਦਿੱਤਾ ਜਾਏਗਾ, ਨਾਸ਼ ਕਰ ਦਿੱਤਾ ਜਾਏਗਾ। ਕਿਹਦੇ ਕਾਰਨ? ਅਭਿਸ਼ੇਕ ਦੇ ਕਾਰਨ। ਤੇ ਅਭਿਸ਼ੇਕ ਆਣਾ ਕਿੱਥੋਂ ਆ? ਅਭਿਸ਼ੇਕ ਆਣਾ ਜਦੋਂ ਤੁਸੀਂ ਸੰਗਤੀ ਦੇ ਵਿੱਚ ਬੈਠੋਗੇ, ਤੁਸੀਂ ਬੰਦਗੀ ਦੇ ਵਿੱਚ ਬੈਠੋਗੇ, ਘਰ ਵਿੱਚ ਜਾ ਕੇ ਤੁਸੀਂ ਪ੍ਰਾਰਥਨਾ ਕਰੋਗੇ, ਰੋਜ਼ੇ ਰੱਖੋਗੇ, ਫਿਰ ਉਹ ਅਭਿਸ਼ੇਕ ਆਣਾ ਤੁਹਾਡੇ ਜੀਵਨ ਦਿੱਤੇ। ਜਦੋਂ ਅਭਿਸ਼ੇਕ ਆਏਗਾ ਤੁਸੀਂ ਪ੍ਰਾਰਥਨਾ ਦੇ ਬਣੇ ਹੋ, ਦੁੱਖ ਦੇ ਵਿੱਚ ਵੀ ਸੁੱਖ ਦੇ ਵਿੱਚ ਤੁਸੀਂ ਬਣੇ ਹੋਏ ਹੋ, ਫਿਰ ਉਹ ਅਭਿਸ਼ੇਕ ਆਣਾ ਤੇ ਉਸੇ ਅਭਿਸ਼ੇਕ ਨੇ ਤੁਹਾਡੇ ਬੰਧਨਾਂ ਨੂੰ ਤੋੜ ਦੇਣਾ। ਅਭਿਸ਼ੇਕ ਦੇ ਕਾਰਨ ਤੇਰਾ ਹਰ ਇੱਕ ਜੂਆ ਤੋੜ ਦਿੱਤਾ ਜਾਏਗਾ, ਨਾਸ਼ ਕਰ ਦਿੱਤਾ ਜਾਏਗਾ। ਅਗਰ ਅੱਜ ਤੁਹਾਡੇ ਜੂਏ ਨਹੀਂ ਨਾ ਟੁੱਟ ਰਹੇ, ਤੁਹਾਡੇ ਘਰ ਆਜ਼ਾਦ ਨਹੀਂ ਹੋ ਰਹੇ, ਤੁਹਾਡੀ ਲਾਈਫ ਸਿੱਧੀ ਨਹੀਂ ਹੋ ਰਹੀ, ਤੁਹਾਡੇ ਕਰੈਕਟਰ ਸਿੱਧੇ ਨਹੀਂ ਹੋ ਰਹੇ, ਪਾਪ ਤੁਹਾਡੇ ਜੀਵਨ ਦੇ ਖਤਮ ਨਹੀਂ ਹੋ ਰਹੇ, ਤੇ ਅੱਜ ਲੋੜ ਹੈ ਤੁਹਾਨੂੰ ਅਭਿਸ਼ੇਕ ਦੀ, ਲੋੜ ਹੈ ਤੁਹਾਨੂੰ ਮਸੇ ਦੀ। ਅਗਰ ਵੱਡੇ ਹੋ ਗਏ ਘਰ ਵਿੱਚ ਤੁਸੀਂ ਛੋਟਿਆਂ ਵਾਂਗ, ਤੁਹਾਡਾ ਕਿਰਦਾਰ ਬਣ ਗਿਆ, ਤੁਸੀਂ ਘਰ ਵਿੱਚ ਵੱਡੇ ਹੋ, ਤੁਹਾਨੂੰ ਛੋਟਾ ਸਮਝਿਆ ਜਾਂਦਾ, ਤੇ ਤੁਹਾਡੇ ਲਈ ਇੱਕ ਸ਼ਰਮਿੰਦਗੀ ਹੈ। ਕਿਉਂਕਿ ਵੱਡੇ ਨੂੰ ਵੱਡੇ ਵਾਲਾ ਪਦ ਦਿੱਤਾ ਗਿਆ, ਛੋਟੇ ਨੂੰ ਛੋਟੇ ਵਾਲਾ ਪਦ ਦਿੱਤਾ ਗਿਆ। ਪਰ ਅਗਰ ਤੁਸੀਂ ਵੱਡੇ ਹੋ ਕੇ ਘਰ ਦੇ ਵਿੱਚ ਛੋਟਾ ਤੁਹਾਨੂੰ ਸਮਝਿਆ ਜਾ ਰਿਹਾ, ਤੁਹਾਡੀ ਕੋਈ ਸਲਾਹ ਨਹੀਂ ਕੋਈ ਲੈ ਰਿਹਾ, ਇਹ ਬੰਧਨ ਹੈ, ਇਹ ਤੁਹਾਡੇ ਜੀਵਨ ਦੇ ਇੱਕ ਜੂਆ ਹੈ ਜਿਹੜਾ ਤੁਹਾਨੂੰ ਖੁਦ ਤੋੜਨਾ ਪਵੇਗਾ। ਕਿਉਂਕਿ ਸ਼ੈਤਾਨ ਤੁਹਾਡੀ ਇੱਜ਼ਤ ਨੂੰ ਖਾ ਰਿਹਾ, ਤੁਹਾਡੀ ਰਿਸਪੈਕਟ ਨੂੰ ਖਾ ਰਿਹਾ। ਬੰਧਨ ਟੁੱਟਣੇ ਕਿਤੇ ਆ? ਅਭਿਸ਼ੇਕ ਦੇ ਨਾਲ। ਹੈ ਪਤਰਸ ਦੇ ਬੰਧਨ ਕਿੱਦਾਂ ਟੁੱਟੇ? ਕਿਉਂਕਿ ਪਤਰਸ ਦੇ ਉੱਤੇ ਅਭਿਸ਼ੇਕ ਸੀ। ਬਾਈਬਲ ਦੱਸੀ ਪਤਰਸ ਸੋ ਰਿਹਾ ਸੀ। ਜਿਹੜਾ ਬੰਦਾ ਕੱਲ ਨੂੰ ਮਰਵਾਇਆ ਜਾਣਾ ਉਹ ਕਿੱਦਾਂ ਸੋ ਸਕਦਾ? ਪਰ ਇਹ ਸੋ ਰਿਹਾ ਸੀ। ਕਿਉਂ ਸੋ ਰਿਹਾ ਸੀ? ਕਿਉਂਕਿ ਇਹਦੇ ਅੰਦਰ ਪਰਮੇਸ਼ਰ ਦੀ ਬਾਣੀ ਸੀ, ਇਹਦੇ ਅੰਦਰ ਪਰਮੇਸ਼ਰ ਦਾ ਵਿਸ਼ਵਾਸ ਸੀ ਕਿ ਜਿਸ ਪਰਮੇਸ਼ਰ ਦੀ ਮੈਂ ਸੇਵਾ ਕਰ ਰਿਹਾ ਉਹ ਪਰਮੇਸ਼ਰ ਮੈਨੂੰ ਕਦੀ ਵੀ ਇੱਦਾਂ ਨਹੀਂ ਮਰਨ ਦੇਵੇਗਾ। ਉਹਦੇ ਅੰਦਰ ਭਰਪੂਰ ਵਿਸ਼ਵਾਸ ਸੀ। ਪਰ ਅੱਜ ਕਲੀਸਿਆ ਦੇ ਅੰਦਰ ਉਹ ਵਿਸ਼ਵਾਸ ਨਹੀਂ ਦਿਖਦਾ। ਉਹਨੂੰ ਪਤਾ ਸੀ, ਉਹ ਰਿਲੈਕਸ ਹੋ ਗਿਆ, ਉਹ ਸੋ ਰਿਹਾ ਸੀ ਰਿਲੈਕਸ ਹੋ ਕੇ। ਉਹਨੇ ਨਹੀਂ ਸੀ ਕੱਲ ਦੀ ਫਿਕਰ ਕਿ ਕੱਲ ਮੈਂ ਨਾ ਕੀ ਬਣਨਾ। ਬਾਈਬਲ ਕਹਿੰਦੀ ਅੱਜ ਦਾ ਫਿਕਰ ਤੂੰ ਅੱਜ ਕਰ, ਕੱਲ ਦੀ ਚਿੰਤਾ ਨਾ ਕਰ। ਉਹ ਕੱਲ ਦੀ ਚਿੰਤਾ ਨਹੀਂ ਕਰ ਰਿਹਾ ਸੀ ਕਿਉਂਕਿ ਪ੍ਰਭੂ ਦੇ ਵਚਨਾਂ ਨੂੰ ਜਾਣਦਾ ਸੀ ਕਿ ਕੱਲ ਦੀ ਚਿੰਤਾ ਕਰਕੇ ਨਾ ਤਾਂ ਮੈਂ ਆਪਣੀ ਉਮਰ ਵਧਾ ਸਕਦਾ, ਨਾ ਮੈਂ ਘਟਾ ਸਕਦਾ, ਕੱਲ ਨੂੰ ਕੱਲ ਵੇਖ ਲਾਂਗੇ। ਔਰ ਰਿਲੈਕਸ ਬਣ ਕੇ ਆਪਣੇ ਸੋ ਰਿਹਾ ਆਰਾਮ ਦੇ ਨਾਲ। ਅਗਰ ਤੁਹਾਡੀ ਜ਼ਿੰਦਗੀ ਦੇ ਬੁਰੇ ਹਾਲਾਤ ਹੈਗੇ ਆ, ਤੁਹਾਡੀ ਪ੍ਰੋਬਲਮ ਚੱਲ ਰਹੀ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਘਰਾਂ ਦੀ ਸ਼ਾਂਤੀ ਨਹੀਂ ਦਿਖਦੀ, ਪ੍ਰੋਬਲਮ ਹੈ, ਕਲੇਸ਼ ਹੈ, ਡਰਿੰਕ ਆ, ਨਸ਼ਾ ਵਾ, ਤੁਹਾਡੇ ਬੱਚੇ ਤੁਹਾਡੇ ਆਗਿਆਕਾਰੀ ਨਹੀਂ ਹੈ, ਤੁਹਾਡੇ ਪਤੀ ਤੁਹਾਡੇ ਕਹਿਣੇ ਵਿੱਚ ਨਹੀਂ ਆ, ਪਤਨੀਆਂ ਕਹਿਣੇ ਵਿੱਚ ਨਹੀਂ ਆ, ਤੇ ਰਿਲੈਕਸ ਹੋ ਜਾਓ, ਵਿਸ਼ਵਾਸ ਕਰੋ ਪਰਮੇਸ਼ਰ ਤੇ, ਆਪਣਾ ਬੈਸਟ ਦਿਓ, ਪ੍ਰਾਰਥਨਾ ਕਰਦੇ ਰਹੋ, ਉਪਵਾਸ ਕਰਦੇ ਰਹੋ, ਤੇ ਰਿਲੈਕਸ ਹੋ ਜਾਓ, ਛੱਡ ਦਿਓ ਪਰਮੇਸ਼ਰ ਤੇ ਸਭ ਕੁਝ। ਪਹਿਲਾ ਪਤਰਸ 5:7 ਦੇ ਵਿੱਚ ਲਿਖਿਆ ਆਪਣੀਆਂ ਸਾਰੀਆਂ ਚਿੰਤਾਵਾਂ ਉਹਦੇ ਉੱਤੇ ਸੁੱਟ ਦਿਓ ਕਿਉਂਕਿ ਉਸ ਨੂੰ ਤੁਹਾਡਾ ਫਿਕਰ ਹੈ। ਇਸ ਪਤਰਸ ਨੇ ਸਾਰੇ ਬੋਝ ਸੁੱਟ ਦਿੱਤੇ ਪਰਮੇਸ਼ਰ ਤੇ। ਉਹਨੂੰ ਪਤਾ ਹੈ ਮਾਰਿਆ ਵੀ ਜਾਵਾਂਗਾ ਤੇ ਕੋਈ ਗੱਲ ਨਹੀਂ, ਮੈਂ ਆਪਣੇ ਪਿਤਾ ਦੇ ਨਾਮ ਨੂੰ ਉੱਚਾ ਤੇ ਕਰਾਂਗਾ, ਮੈਂ ਜੋ ਕੰਮ ਕਰਨਾ ਸੀ ਮੈਂ ਕੰਮ ਕਰ ਦਿੱਤਾ। ਕਿ ਤੁਹਾਡੇ ਅੰਦਰੋਂ ਫੇਥ ਹੈਗਾ, ਤੁਹਾਡੇ ਅੰਦਰੋਂ ਵਿਸ਼ਵਾਸ ਹੈਗਾ। ਹੇਰੋਦੇਸ ਨੇ ਪਲਾਨ ਬਣਾਏ ਆ ਕਿ ਜਿਹੜੇ ਇੱਕ ਬੰਦਾ ਇਹਨਾਂ ਨੇ ਮਾਰ ਦਿੱਤਾ, ਇਹਨੂੰ ਵੀ ਕੱਲ੍ਹ ਇਹਦੇ ਲੋਕਾਂ ਦੇ ਸਾਹਮਣੇ ਮਾਰਨਾ। ਦੁਨੀਆਂ ਨੇ ਤੁਹਾਡੇ ਲਈ ਬੜੇ ਪਲਾਨ ਬਣਾਏ ਹੋਣਗੇ, ਸ਼ੈਤਾਨ ਨੇ ਤੁਹਾਡੇ ਲਈ ਬੜੇ ਪਲਾਨ ਬਣਾਏ ਹੋਣਗੇ ਤੁਹਾਨੂੰ ਥੱਲੇ ਸੁੱਟਣ ਦੇ ਲਈ। ਕਿਉਂਕਿ ਦੁਨੀਆ ਦੀ ਫਿਤਰਤ ਹੈ, ਸ਼ੈਤਾਨ ਦੀ ਫਿਤਰਤ ਹੈ, ਜਿਹੜੇ ਉਹ ਧਰਮੀ ਲੋਕ ਨੇ ਉਹਨਾਂ ਨੂੰ ਸੁੱਟਣਾ ਚਾਹੁੰਦਾ ਹੈ। ਪਰ ਪਰਮੇਸ਼ਰ ਦੀ ਵੀ ਇੱਕ ਫਿਤਰਤ ਹੈ, ਪਰਮੇਸ਼ਰ ਦੀ ਵੀ ਇੱਕ ਆਦਤ, ਇੱਕ ਹੈਬਿਟ ਹੈ ਕਿ ਆਪਣੇ ਉਹ ਧਰਮੀ ਜਨ ਨੂੰ ਹੱਥਾਂ ਨਾਲ ਚੁੱਕ ਲੈਂਦਾ, ਉਹ ਪੈਰਾਂ ਨਾਲ ਪੱਥਰ ਨਾਲ ਠੇਸ ਨਹੀਂ ਲੱਗਣ ਦਿੰਦਾ। ਉਹ ਇੰਤਜ਼ਾਮੀ ਖੁਦਾ ਹੈ, ਉਹ ਸਭ ਜਾਣਦਾ ਕਿ ਮੈਂ ਕਿਸ ਤਰ੍ਹਾਂ ਇੰਤਜ਼ਾਮ ਕਰਨੇ ਨੇ। ਇਸ ਲਈ ਅਗਰ ਤੁਸੀਂ ਕਿਸੇ ਬੋਝ ਦੇ ਨੀਚੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਖਾ ਰਹੀ ਹੈ, ਪਰਮੇਸ਼ਰ ਦੇ ਮੁੱਲ ਨੂੰ ਸਮਝ ਲਓ, ਪਰਮੇਸ਼ਰ ਨੂੰ ਜਾਣ ਲਓ ਕਿ ਤੁਸੀਂ ਕਿਹਦੀ ਸੰਤਾਨ ਹੋ।
जिस इंसान ने इस गल नू समझ लिया कि मैं केरी संतान है, मैं कहां कि उहदे सारे बेड़े पार हो गए आ, क्योंकि अपने पिता की वैल्यू नू समझना बहुत जरूरी है। एक घर विच बच्चा गरीबी के विच पैदा होया, अपने प्यो नू देख रहा मेरा प्यो कितना मेहनत कर रहा, ओनू पता मेरा प्यो सवेरे जांदा शामी आंदा 2-300 रुपया लेके आंदा, ओना मर के घर का खर्चा ही चल रहा, वो देख रहा अपने प्यो दे वल कि कितना मेरा प्यो मेहनत मजदूरी कर रहा, कि अपने प्यो दी इज्जत नहीं करूगा, ओनर नहीं करूगा, कि वो बेस्ट नहीं करूगा कि मैं जल्दी जल्दी वड्डा हुआ तो मैं अपने प्यो नू सुख दवा, वो करूगा अपने प्यो दे लई सुख दा इंतजाम, क्योंकि उसने अपने प्यो नू देख लिया वा कि मेरे प्यो गरीबी दे विच किस तरह सानू रोटी खवांदा रहा वा, वो करूगा अपने प्यो दा नाम उच्चा। कि तुसी नहीं अपने प्यो दा नाम उच्चा कर सकते, जे ते तुहानू अपने प्यो दी वैल्यू पता है, प्रभु यीशु मसीह दी वैल्यू पता है कि वो मेरे लिए मारिया गया, गाड़िया गया, तीसरे दिन मुर्दियां विच जी उठिया, ते तुहाडे गुण ओहदे वर्गे हो जाणगे, तुसी ओहदे नाम नू उच्चा करोगे। खुदावंद दे प्यारे लोगो, इत्थे पतरस सो रहा, रिलैक्स हो गया पूरी तरह, कोई फिकर नहीं कर रहा कल की होना, क्योंकि उहनू विश्वास सी कि जिहदी मैं प्रतिष्ठ करदा, जिहदे मैं काम करदा, उहने मैनू छुड़ा लेना। हालेलुया, हालेलुया, हालेलुया। कि तुसीं अज विश्वास करदे हो कि जिस परमेश्वर की हजूरी च असीं बैठे हां उहने सानू छुड़ा लेना। मैं तुहाडे नाल गल करदी पई हां, कि तुसीं विश्वास करदे हो कि परमेश्वर मैनू छुड़ा लेगा, जिन्हें मैंने धरती से भेजा, जिन्हें मैंने संगति के भेजा, वह मैंने छुड़ा लेगा। अगर वह विश्वास है तो सचमुच अज वो तुम छुड़ा चुकिया प्रभु यीशु मसीह के सामर्थ्य जिंदा नाम दे विच। आमीन। जेदा आमीन वड्डा उहदी आशीष भी वड्डी है। आमीन। फिर जोर दे नाल हालेलुया बोलदे, हालेलुया, हालेलुया, हालेलुया। ਹੁਣ ਬਣੀ ਹੈਗਾ, ਹੁਣ ਮੈਨੂੰ ਪਤਾ ਲੱਗ ਗਿਆ ਕਿ ਮੈਂ ਪਰਮੇਸ਼ਰ ਦੇ ਘਰ ਵਿੱਚ ਬੈਠੀ ਹਾਂ, ਪਰਮੇਸ਼ਰ ਦਾ ਮੱਸਾ ਬੋਲ ਰਿਹਾ ਤੁਹਾਡੇ ਵਿੱਚ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਖੜੇ ਹੋ ਜਾਓ ਸਾਰੇ ਜਾਣੇ।